ملنگوں کی نگاہوں میں عجب مستی نظر آئی، ملنگ مزاج لوگن ویکھ کے کہ ملنگوں کی نگاہوں میں عجب مستی نظر آئی، بلندی آسمانوں کی انہیں پستی نظر آئی، کبھی بہلول نے بیچی کبھی ہور نے خریدی ہے، خداوندہ تیری جنت بڑی سستی نظر آئی۔ ہن تہاڈے سامنے ذاکر اہل بیت جناب سید احسن رضا کاظمی آف بورے والا خطاب کرے سن محمد والے محمد ذات بلند تر صلوات۔ دعائے ظہور امام زمانہ علیہ الصلاۃ والسلام۔ بسم اللہ الرحمن الرحیم۔ اللہم کل ولی کل حجت ابن الحسن علیہ الصلاۃ والسلام، صلواتک علیہ و علی آبائہ فی آز اسات و فی کل سات، من سات اللیل و النہار ولی و حافظ و قائد و ناصر و دلیلا، وَعَيْنًا حَتَّى تُسْكِنَهُ وَأَرْزَقَ طَوْعًا وَتُمَتِّعَهُ فِيهَا طَوِيلًا۔ یا رب الحسین بحق الحسین عشق صدر الحسین بظہور الحجہ، رب صلی علی محمد و آل محمد۔ بسم اللہ الرحمن الرحیم۔ نادی علی مظہر العجائب تجده لنك فی النوائب، کل هم وغم من سین زلی بے علی بے علی بے علی۔ رب صلی علی محمد و آل محمد و عجل فرج یقائم آل محمد۔ صلوات پڑھو خاندان زہرات۔ صلوات دا پڑھنا عظیم عبادت ہے، اچھی صلوات پڑھو خاندان زہرات۔ اللہم صلی علی، اپنی اپنی شرعی حجادی قبولیت واسطے، بیمار مومنین مومنات دی صحت و یابی واسطے، مجلس آزادی قبولیت واسطے بھی بلند صلوات۔ اللہم سادے کے آل محمد۔ فرمیندر بندہ ساڑی ذات تے خوش ہو کے صلوات پڑھے، اس بندے دے رزق چ کمی نہیں آ سکدی، اپنے اپنے رزق حلال دے وسعت واسطے بھی بلند صلوات۔ اللہ نعرہ تکبیر، آغاز مجلس ہے، اونچی آواز نال بولو نعرہ تکبیر، نعرہ رسالت، نعرہ رسالت، نعرہ یا حیدری والنعرہ یا حیدری، حسینیت حسینیت، یزیدیت یزیدیت، محمد والے محمد، ہر قاتل ہر دشمن تلانت۔ دعا ہے مالک تمام احباب آل محمد دا مقدس ذات ٹورایا قبول اور منظور فرماوے۔ الہی اپنی عزت و جلالت واسطے صدقہ محمد آل محمد دا، میرے عزت ماں بانیان دی مالک اے پھوڑی وچائی اپنی بارگچ قبول اور منظور فرماوے۔ اس مجلس آزادہ عظیم اجر عظیم عطا فرماوے مالک، اس گھر نو تا قیامت آباد و شاد فرما، دشمن دے شر تو محفوظ فرما مالک، حاضرین جو جو اپنی دعاواں لے کے بیٹھن قبول اور مستجاب فرما مالک۔ صدقہ محمد و آل محمد دا، اگر کوئی پریشان حال ہے تو اس دی پریشانیاں دور فرما مالک، اگر کوئی بے اولاد ہے تو بی بی رباب دی خالی جھولی دا واسطہ یاتیاں لے پتر عطا فرما۔ الہی اپنی عزت و جلال دا واسطہ عزاداری مظلوم کربلا سڑیاں نسلاں چ آباد و شاد فرما۔ الہی اپنی عزت و جلال دا واسطہ صدقہ محمد و آل محمد دا ولی اثر امام زمانہ دے ظہور اچ تعجیل فرما، سانو اس لائق بنا کہ اپنے بارے میں آقا دے سامنے حاضر ہو سکیے۔ تمام دعاواں دی مستجابت واسطے بلند صلوات۔ ماشاء اللہ لا حول ولا قوۃ الا باللہ العلی العظیم۔ بسم اللہ الرحمن الرحیم۔ بلند صلوات۔ الحمدللہ رب العالمین والعاقبۃ للمتقین والجنۃ للمؤمنین۔ بلند صلوات۔
وسلام على سيد الانبياء والمرسلين برزمد نبي بلند صلوات الله ووصيه ووزيره وخليفته ووارث علمه علم الاولين والآخرين علي ولي دشانت بلند صلوات الذي ردت له شمس مرتين ضربت عليا في يوم الخندق افضل من عبادة سكلا نار حيدري ثم وسلام على سيدة الجليلة مخدومة المحرومة محروم مت ان حق کے میرا اسے ابھی ہا سیدت النساء العالمین دا پہ چایا میا تو سجا تو سکینہ دا میں درین قربان کراں جن اوکھی گل تے ہائی کیتی میے جو چاہیے نو تو کیڑے رنگ چاہیے نو اشارہ میں کرے سا ہائے تسی انج کرے جویں علی دیاں دھیاں چاہندیاں نو آدھا پیا چایا میا سجاد سکینہ دا تے ایویں لکھیا اے کول علماء ہاتھ گھاس رسیاں دے ہائیو چم دیا ہر اکبر دیا پفیا ماں او ہاتھ گھاس رسیاں دے ہائیو چم دیا ہر اکبر دیا پفیا ماں دنیا ساڈے تے دراز کر دیئے شیعہ روندے کیوں ہے آزم عالم ہے تینوں دسا سے روندے کیوں ہے او پاک را دے پیو دیہایو غربت دا تے تاکو کہڑا حال سڑا ماں ودا پوچھ دے پیو دے ہائیو قاتل توں کتھ بھین دی قبر اللہ اپنے کس جگہ میں چاہے نہ کرو علی دیاں دیاں راضی ہو من ماں حسین دی جرے عظیم عطا فرماوے روندا ہوئے جندہ کائی نقصان ہوئے سادے گالے محمد فرمائے جڑا میرا دادے مظلوم دی پھوڑی تے بہ کے روے یا رواوے یا فقط ہائے چا کرے اس تے جنت واجب ہے کسے بندے پوچھیا مولا جس بندے ہائے کیتی اس تے جنت کیویں واجب ہوگی امام روی پہ تو رو کے فرمائے چلو میرے دادے مظلوم دی پھوڑی تے بہ کے اتنی دیر سوچ دا دریا گھر وڈا ہی مسلمان نہ لٹیا بڑا زیادہ نے میں درین قربان کرا گھر بڑا وڈا ہی مسلمان نہ لٹیا بڑا زیادہ نے دنیا ساڑے تراز کر دی ہے شیعہ روندے کیوں ہیں میرے بھائی اسی تاں روندے ہیں نو بھراواں دیاں لاشاں پئیاں تے بھیڑ نو فقط ایک وین دی اجازت ملی بابا جی گیارہ محرم رستے ہور بھی ویندے ہیں نہ جان بجھ کے علی دیاں دھیاں نو اتھو گزاریں جتھے بھراواں دیاں لاشاں پئیاں اس آکھے ظالم مادہ جدن بھین بھرا دی لاش تے آسی ماں پتر دی لاش تے آسی دھی پیو دی لاش تے آسی جدن لاشاں دی حالت ویکھ سن آپے لاشاں تے مر ویسن اس لاگے آلو جدن میری سین سکے بھرا دی لاش تے آئیے تے پتراں دی ڈھیر تے لاش آئی اپنی کونیاں دے نال بابا جی پتھر ہٹا کے بابا جی پتھر مظلوم کربلا دی لاش والے پاس ویکھ کے آدھی مینوں ایک گل دا جواب دے مہر نبوت تے سوار ہون والا حسین تو ہے میں درین قربان کراں جن دا ایک وال ترٹدا اے تماں زہرا ساری ساری رات روندی اے او حسین تو ہے اس لے کے آ لیو کپیاں رگاں چ مظلوم دے ایکو وین آیا بھین غریب سمجھ کے چوکھے سوال کیتے نی میں ایکو سوال پیا کردا مدینے جندا سورج حیا کیتا اے او میری بھین آلیا تو اے بسم اللہ کراں سید راضی ہوئے
ਇਸਲਾ ਕਿ ਆ ਲਿਓ ਬੀਬੀ ਆਦੀ ਹੁਸੈਨ ਜ਼ਾਲਿਮ ਆ ਕੇ ਹਿੱਕ ਵਹਿਣ ਦੀ ਇਜਾਜ਼ਤ ਹੈ। ਹੁਸੈਨ ਮੈਂ ਪਰੇਸ਼ਾਨ ਹੋ ਗਈਆਂ। ਆਲੀਆ ਪਰੇਸ਼ਾਨ ਕਿਉਂ ਹੈ ਬੀਬੀ ਆਦੀ ਏ ਹੁਸੈਨ ਸੋਚ ਨਾ ਲਾਸ਼ 72 ਏ ਵਹਿਣ ਹਿੱਕ ਏ। ਹੁਸੈਨ ਅਗਰ ਮੈਂ ਤੇਰੀ ਲਾਸ਼ 'ਤੇ ਵਹਿਣ ਕਰਾਂ, ਕਿਆ ਮੈਨੂੰ ਅੱਬਾਸ ਪਿਆਰਾ ਨਹੀਂ, ਕਿਆ ਮੈਨੂੰ ਅਕਬਰ ਓ ਕਾਸਮ ਪਿਆਰੇ ਨਹੀਂ। ਇਸ ਲਾ ਕੇ ਆ ਲਿਓ ਕੱਪੀਆਂ ਰਗਾਂ 'ਚ ਵਹਿਣਾ, ਭੈਣ ਮੈਂ ਤੇਰੀ ਮਿੰਨਤ ਪਿਆ ਕਰੇ, ਨਾ ਮੇਰੀ ਲਾਸ਼ 'ਤੇ ਵਹਿਣ ਕਰ, ਨਾ ਅਕਬਰ ਨਾ ਕਾਸਮ ਨਾ ਗਾਜ਼ੀ, ਮਿੰਨਤ ਤੇਰੀ ਇਹੋ ਪਿਆ ਕਰੇ ਨਾ ਉਹ ਕਰਬਲਾ ਦੀ ਨਗਰੀ ਤੋਂ ਬਾਅਦ ਤੇਰੀ ਜੋੜੀ ਦੀਆਂ ਲਾਸ਼ਾਂ ਪਈਆਂ ਨੇ, ਉੱਥੇ ਖਲੋ ਕੇ ਵਹਿਣ ਕਰ, ਮੈਂ ਵੀ ਰਾਜ਼ੀ ਹਾਂ, ਅਕਬਰ ਵੀ ਗਾ, ਕਾਜ਼ੀ ਵੀ ਰਾਜ਼ੀ ਹੈ ਜੀ। ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕੇ ਸਲਾਹ ਕਿਆ ਲੋ ਬੀਬੀ ਆਦੀ ਨਹੀਂ ਹੁਸੈਨ ਵਹਿਣ ਕਰਨਾ ਤੇਰੀ ਲਾਸ਼ 'ਤੇ, ਵਹਿਣ ਵੀ ਤੇਰੀ ਪਸੰਦ ਕਰਨਾ, ਆਖ ਮੈਂ ਤੈਨੂੰ ਕੀ ਆਖ ਕੇ ਰੋਵਾਂ। ਬਾਬਾ ਜੀ ਗਰੀਬ ਤੋਂ ਵੀ ਗਰੀਬ ਵਹਿਣ ਦਾ ਭਿਰਾ ਟੁਰ ਜਾਵੇ ਨਾ, ਅਤੇ ਉਹ ਵੀ ਲਾਸ਼ 'ਤੇ ਬਹਿ ਕੇ ਵਹਿਣ ਕਰਦੀ, ਲੋਗੋ ਮੇਰਾ ਬਾਦਸ਼ਾਹ ਵੀਰ ਮਰ ਗਏ, ਲੋਗੋ ਮੇਰਾ ਸ਼ਹਿਨਸ਼ਾਹ ਵੀਰ ਮਰ ਗਏ। ਬੀਬੀ ਆਦੀ ਹੁਸੈਨ ਆਖ ਨਾ ਮੈਂ ਤੈਨੂੰ ਕੀ ਆਖ ਕੇ ਰੋਵਾਂ। ਇਸ ਲਾ ਕੇ ਆ ਲਿਓ ਕੱਪੀਆਂ ਰੱਗਾਂ 'ਚੋਂ ਵਹਿਣ ਆਇਆ, ਆਲੀਆ ਤੂੰ ਵੀ ਵਹਿਣ ਕਰ ਨਾ, ਮੇਰਾ ਬਾਦਸ਼ਾਹ ਵੀਰ ਮਰ ਗਿਆ। ਇਸ ਲਾ ਕੇ ਆ ਲਿਓ ਬੀਬੀ ਆਦੀ ਲੈ ਹੁਸੈਨ ਆਪ ਇਨਸਾਫ ਕਰ ਦੇ, ਕਿਆ ਬਾਦਸ਼ਾਹਾਂ ਦੀਆਂ ਭੈਣਾਂ ਇੰਜ ਹੁੰਦੀਆਂ ਜਿਵੇਂ ਮੈਂ ਤੇਰੀ ਲਾਸ਼ 'ਤੇ ਆਈ ਖਲੋਤੀ ਹਾਂ। ਸੱਯਦ ਰਾਜ਼ੀ ਹੋਵੇ, ਬਿਸਮਿਲ੍ਲਾ ਕਰਾਂ, ਸੱਯਦ ਰਾਜ਼ੀ ਹੋਵੇ। ਇਸ ਲਾ ਕੇ ਆ ਲਿਓ ਫਿਰ ਇੰਜ ਰੁਨੀ ਅਲੀ ਦੀਆਂ ਧੀਆਂ ਕਿਤਾਬ ਵਾਲੇ ਲਿਖ ਦੇਣ, ਚਿਹਰੇ ਅਲੀ ਦੀਆਂ ਧੀਆਂ ਨੇ ਜ਼ਖਮੀ ਹੋ ਗਏ ਜਦੋਂ ਭਿਰਾਵਾਂ ਦੀਆਂ ਲਾਸ਼ਾਂ 'ਤੇ ਕੜੀਆਂ ਦਾ ਮਾਤਮ ਸ਼ੁਰੂ ਹੋਇਆ। ਇਹ ਜ਼ਾਲਿਮ ਨੇ ਬਾਬਾ ਜੀ ਉਮਰ ਸਾਦ ਨੇ ਸ਼ਿਮਰ ਨੂੰ ਆਖ ਜਲਦੀ ਕਰ ਅਲੀ ਦੀਆਂ ਧੀਆਂ ਦਾ ਮਾਤਮ ਰੋਕ। ਇਸ ਲਾ ਕੇ ਆ ਲਿਓ ਇਸ ਜ਼ਾਲਿਮ ਫਿਰ ਇੱਥ ਹੱਥ ਲੈ ਕੇ ਅਲੀ ਦੀਆਂ ਧੀਆਂ ਦੇ ਹੱਥ ਪੱਸੇ ਗਰਦਨ ਵੱਧ ਛੋੜੇ, ਅਤੇ ਬੀਬੀ ਰੋ ਰੋ ਕੇ ਪਿਆ ਦੀਏ ਹੁਸੈਨ ਮੈਂ ਦੁਆ ਕਰਕੇ ਜਾ ਰਹੀ ਹਾਂ, ਹੁਸੈਨ ਮੇਰੀ ਹਸਰਤ ਆਈ ਮੈਂ ਤੇਰੀ ਲਾਸ਼ 'ਤੇ ਖਲੋ ਕੇ ਵਹਿਣ ਕਰਾਂ। ਹੁਸੈਨ ਕਿਸਮਤ ਤੇਰੀ ਤੇ ਮੁਕੱਦਰ, ਮੈਂ ਜ਼ੈਨਬ ਦੇ ਰੋਵਣ ਦੇਵਣ ਆ ਤੇ ਜ਼ੈਨਬ ਦੀ ਕਬਰ ਵੀ ਰੋਵੇ ਆ, ਮਗਰ ਮੈਂ ਦੁਆ ਕਰਕੇ ਜਾ ਰਹੀ ਹਾਂ। ਅੱਲਾ ਨ ਕਰੀਬ ਇੱਕ ਐਸੀ ਕੌਮ ਪੈਦਾ ਕਰੇ ਸੀ ਜਿਸ ਦੇ ਜਵਾਨ ਤੇਰੇ ਜਵਾਨਾਂ ਨੂੰ ਰੋਸਣ, ਜਿਸ ਦੇ ਬੁੱਢੜੇ ਤੇਰੇ ਬੁੱਢੜਿਆਂ ਨੂੰ ਰੋਸਣ। ਹੁਸੈਨ ਜਿਹਦੇ ਬੱਚਿਆਂ ਨੂੰ ਪਤਾ ਹੀ ਨਾ ਹੋ ਸੀ ਅਲੀ ਅਸਗਰ ਅਤੇ ਸਕੀਨਾ ਕੌਣ ਹੈ, ਮਜਲਿਸ 'ਚ ਬਹਿ ਕੇ ਤੇਰੇ ਅਸਗਰ ਅਤੇ ਸਕੀਨਾ ਦੇ ਵਹਿਣ ਕਰੇ ਸਨ। ਜੀ ਬਿਸਮਿਲ੍ਲਾ ਕਰਾਂ, ਸੱਯਦ ਰਾਜ਼ੀ ਹੋਵੇ। ਇਸ ਲਾ ਕੇ ਆ ਲਿਓ ਕਿਸੇ ਪੰਜਾਂ ਭੈਣਾਂ ਦਾ ਕੋਈ ਇੱਕ ਭੀਰਾ ਮਰ ਜਾਵੇ ਨਾ, ਦੁਨੀਆਂ ਸਾਡੇ ਇਤਰਾਜ਼ ਕਰਦੀ ਸ਼ੀਆ ਰੋਂਦੇ ਕਿਉਂ, ਪੰਜਾਂ ਭੈਣਾਂ ਦਾ ਇੱਕ ਭੀਰਾ ਮਰ ਜਾਵੇ ਤਾਂ ਅੱਲਾ ਨਾ ਕਰੇ ਮਰੇ ਬਾਬਾ ਜੀ। ਫਿਰ ਜਦੋਂ ਜਨਾਜ਼ਾ ਲਾਉਣ ਵਾਸਤੇ ਘਰ ਬੰਦੇ ਆਉਂਦੇ, ਬਾਬਾ ਜੀ ਬਜ਼ੁਰਗ ਆਉਂਦੇ, ਉਹ ਭੈਣਾਂ ਦੇ ਧੀਆਂ ਦੇ ਸਰਾਂ 'ਤੇ ਹੱਥ ਰੱਖੇ ਸਨ ਅਤੇ ਜਨਾਜ਼ਾ ਚਾਵਣ ਦੀ ਕੋਸ਼ਿਸ਼ ਕਰੇ ਸਨ, ਕੋਈ ਭੈਣ ਇਸ ਪਾਸੇ ਡਹਿ ਪਓ ਸੀ, ਕੋਈ ਇਸ ਪਾਸੇ ਜਾਣ ਪਓ ਸੀ, ਬਾਬਾ ਜੀ ਬਜ਼ੁਰਗ ਕਹੇ ਸਨ ਰੱਖ ਦਿਓ ਜਨਾਜ਼ਾ, ਕੋਈ ਭੈਣ ਮਰ ਵੈ ਸੀ। ਇਸ ਲੈ ਕੇ ਆ ਲਿਓ ਅਸੀਂ ਤਾਰ ਆਉਂਦੇ ਹਾਂ, ਤੂੰ ਪੰਜਾਂ ਭੈਣਾਂ ਕੋਲੋਂ ਇੱਕ ਭਿਰਾ ਦਾ ਜਨਾਜ਼ਾ ਲਵਣਾ ਹੋਵੇ ਤਾਂ ਔਖਾ ਹੁੰਦਾ ਹੈ, ਅਸੀਂ ਤਾਂ ਫਿਰ ਆਉਂਦੇ ਹਾਂ। ਨੌਂ ਭਿਰਾਵਾਂ ਦੀ ਲਾਸ਼ਾਂ ਕਰਬਲਾ 'ਤੇ ਪਈਆਂ ਤਾਂ ਭੈਣ ਸ਼ਾਮ ਟੁਰ ਗਈ ਹੈ। ਜੀ ਬਿਸਮਿਲ੍ਲਾ ਕਰਾਂ, ਸੱਯਦ ਰਾਜ਼ੀ ਹੋਵੇ। ਮੈਂ ਹੁਸੈਨ ਦੀ ਤਜ਼ੀਰੇ ਅਜ਼ੀਮਤਾਂ ਫਰਮਾਵੇ। ਇਸ ਲਾ ਕੇ ਆ ਲਿਓ ਸਾਰੇ ਉੱਠ ਗਏ, 4 ਸਾਲਾਂ ਦੀ ਮਸੂਮਾ ਬਾਬੇ ਦੀ ਲਾਸ਼ ਤੋਂ ਨਹੀਂ ਉੱਠਦੀ ਆਈ, ਦਰਦਾਂ ਦਾ ਕੁਰਾਨ ਸਜਾਦ ਕੋਲ ਆ ਕੇ ਆਦਾ ਉੱਠ ਨਾ ਮਸੂਮਾ ਬਾਬਾ, ਸਾਰਾ ਕਾਫਲਾ ਤਿਆਰ ਨੇ। ਇਸ ਲਾ ਕੇ ਆ ਲਿਓ ਬੀਬੀ ਆਦੀ ਨਹੀਂ ਸਜਾਦ, ਤੁਸੀਂ ਟੁਰ ਜਾਓ, ਮੈਂ ਬਾਬੇ ਨੂੰ ਦਫਨਾ ਕੇ ਵਲਸਾਂ। ਇਮਾਮ ਰੋ ਕੇ ਫਰਮਿੰਦਨ ਮੈਂ ਪੁੱਤਰ ਹੋ ਕੇ ਨਹੀਂ ਦਫਨਾ ਸਕਿਆ, ਤੂੰ ਧੀ ਹੋ ਕੇ ਕਿਵੇਂ ਦਫਨੇ ਸੇ। ਫਰਮਿੰਦੀ ਸਜਾ ਧੀਆਂ ਵੀ ਦਫਨਾ ਲੈਂਦੀਆਂ, ਜਾਣਦੇ ਹਨ ਇਮਾਮ ਸਾਡੇ ਤੱਕ ਪਹੁੰਚਾਉਣ ਵਾਸਤੇ ਕਿਵੇਂ ਦਫਨਾ ਲੈਂਦੇ। ਫਰਮਾਇਆ ਯਾਦ ਕਰ ਰਬਜ਼ਾ ਦੇ ਸਹਿਰਾ 'ਚ ਅਬੂ ਜ਼ਰ ਗਫਾਰੀ ਸਹਾਬੀ ਰਸੂਲ ਆਈ ਅਤੇ ਫੋਤ ਹੋ ਗਈ 4 ਸਾਲਾਂ ਦੀ ਧੀ ਨੇ ਮੁਸਲਮਾਨ ਕਾਫਲੇ ਨੂੰ ਬੁਲਾ ਕੇ ਦੱਸਿਆ ਇਹ ਸਹਾਬੀ ਰਸੂਲ ਹੈ। ਇਹਨਾਂ ਫਿਰ ਸਾਰਿਆਂ ਨੇ ਮਿਲ ਕੇ ਸਹਾਬੀ ਰਸੂਲ ਨੂੰ ਦਫਨਾ ਦਿੱਤਾ ਜੀ। ਬੀਬੀ ਆਦੀ ਇਮਾਮ ਫਰਮ ਬੀਬੀ ਆਦੀ ਮੈਂ ਵੀ ਕਿਸੇ ਮੁਸਲਮਾਨ ਦੀ ਮਿੰਨਤ ਕਰੇ ਸਾਂ ਅਤੇ ਆਪਣੇ ਬਾਬੇ ਨੂੰ ਦਫਨਾ ਲਏ ਸਾਂ। ਇਸ ਲਾ ਕੇ ਆ ਲਓ ਇਮਾਮ ਰੁਨੰਦਨ ਹੋ ਕੇ ਫਰਮੈਂਦਨ ਮਸੂਮਾ ਮੈਨੂੰ ਢੇਰ ਨਾ ਰਵਾ, ਮੁਸਲਮਾਨ ਸਹਾਬੀਆਂ ਦੀਆਂ ਧੀਆਂ ਦਾ ਯਾ ਕਰਦੇ, ਨਬੀ ਦੀਆਂ ਧੀਆਂ ਦਾ ਯਾ ਨਹੀਂ ਕਰਦੇ। ਸੱਯਦ ਰਾਜ਼ੀ ਹੋਵੇ, ਨਬੀ ਦੀਆਂ ਧੀਆਂ ਦਾ ਹਯਾ ਨਹੀਂ ਕਰਦੇ। ਸਲਾਹ ਕਿਆ ਲਿਓ ਆ ਗਿਆ ਜ਼ਿੰਦਾ ਨੇ ਸ਼ਾਮ, ਰੋਜ਼ ਮੇਰੀ ਸੈਣ ਰੋਵੇ ਆ ਬਾਬੇ ਨੂੰ। ਇੱਕ ਦਿਨ ਉੱਠੀਏ ਅਤੇ ਮਾਂ ਦੇ ਕੋਲ ਆ ਕੇ ਆਦੀ ਅੰਮਾ ਕਰਬਲਾ ਤੋਂ ਲੈ ਕੇ ਸ਼ਾਮ ਤੋੜੀ ਮੈਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਿਆ, ਅਗਰ ਅੱਜ ਤੁਹਾਡੇ ਕੋਲੋਂ ਕੁਝ ਮੰਗਾਂ ਤਾਂ ਅਤਾ ਕਰੇ ਸੋ। ਬੀਬੀ ਆਦੀ ਮਸੂਮਾ ਮੰਗ ਨਾ ਕੀ ਮੰਗਣਾ ਚਾਹੁੰਦੀ ਹਾਂ। ਬੀਬੀ ਆਦੀ ਅੰਮਾ ਅੱਜ ਮੁੱਦਤ ਦੇ ਬਾਅਦ ਇਹੋ ਕੁਝ ਮੰਗਣਾ ਚਾਹੁੰਦੀ ਹਾਂ, ਅੱਜ ਮੈਨੂੰ ਬਾਬੇ ਦਾ ਸਰ ਮਿਲਵਾ ਦੇ। ਇਸ ਲਾ ਕੇ ਆ ਲਿਓ ਬੀਬੀ ਆਦੀ ਹੈ ਤੂੰ ਦੁਆ ਮੰਗ, ਮੈਂ ਆਮੀਨ ਅਖੇ ਸਾਂ, ਜਿੱਥ ਤੇਰਾ ਬਾਬਾ ਹੋ ਸੀ ਤੈਨੂੰ ਮਿਲਣ ਜ਼ਰੂਰ ਆ ਸੀ। ਇਸ ਲਾ ਕੇ ਆ ਲਿਓ ਔਖੀ ਰੱਸਿਆਂ 'ਚ ਹੱਥ ਫੇਰ ਕੇ
ਦੋਵੇਂ ਹੱਥ ਬੁਲੰਦ ਕਰਕੇ ਪਿਆ ਦੀ ਮੇਰੇ ਅੱਲਾਹ, ਕਰਬਲਾ ਤੋਂ ਲੈ ਕੇ ਸ਼ਾਮ ਤੋੜੀ ਹਰ ਮੁਸਲਮਾਨ ਮੇਰੇ ਚਿਹਰੇ ਤੇ ਜ਼ੁਲਮ ਕੀਤਾ, ਮੈਂ ਤੇਰੇ ਕੋਲ ਬਦ ਦੁਆ ਨਹੀਂ ਕੀਤੀ, ਮਗਰ ਮੇਰੇ ਅੱਲਾਹ ਮੈਂ ਅੱਜ ਦੁਆ ਪਈ ਮੰਗਦੀ, ਅੱਜ ਮੈਨੂੰ ਬਾਬਾ ਮਿਲਵਾ ਦੇ। ਇਸ ਲਾਗੀ ਵਾਲਿਓ, ਕਿਤਾਬਾ ਲਿਖਦਾ ਹਜੇ ਮਸੂਮਾਂ ਦੇ ਹੱਥ ਥੱਲੇ ਨਾ ਹੋਇਆ ਤੇ ਕੰਢ ਪਿੱਛੋਂ ਆਵਾਜ਼ ਆਇਆ, ਜ਼ਾਲਿਮਾ ਕਦ ਸਜਾਦ ਉੱਠੀ ਸਿਰ ਸ਼ਹਦਾ ਦੇ ਸੰਭਾਲ, ਉੱਠ ਉੱਠੀ ਬਾਬੇ ਦਾ ਸਿਰ ਸੰਭਾਲ। ਇਸ ਲਾਗੀ ਵਾਲਿਓ, ਇਮਾਮ ਟੁਰਨ ਬਾਬੇ ਦਾ ਸਿਰ ਚ ਆਇਆ ਨੇ, ਇੱਕੋ ਵੈਂਡ ਸਮਾਤ ਫਰਮਾਓ। ਇਸ ਲਾਗੀ ਵਾਲਿਓ, ਵੇਖੇ ਸੱਜੇ ਦੀ ਜ਼ੁਲਫਾਂ ਖੱਬੀਆਂ ਹਨ, ਖੱਬੇ ਦੀਆਂ ਸੱਜੀਆਂ, ਮੱਥੇ ਤੇ ਮਹਿਰਾਬ ਆਈ। ਜਦੋਂ ਬਾਬੇ ਦੀ ਹਾਲਤ ਵੇਖੀਏ, ਉੱਚਾ ਵਹਿਣ ਕਰਕੇ ਤਾਂ ਬਾਬਾ ਅੱਖਾਂ ਖੋਲ, ਮੈਂ ਜਵਾਨੀ ਚ ਬੁੱਢਾ ਹੋ ਗਈਆਂ। ਇਸ ਲਾਗੀ ਵਾਲਿਓ, ਇਮਾਮ ਦੀ ਅੱਖਾਂ ਖੁੱਲੀਆਂ, ਜਵਾਨੀਆਂ ਸਜਾਦ ਦੀ ਦਾੜੀ ਸਫੈਦ ਨਜ਼ਰ ਆਈਏ, ਅਕਲ ਮਾਰ ਗਿਆ ਦਿਨ ਸਜਾਦ ਅੱਲਾ ਦੇ ਨਾ ਤੜ ਸਾ, ਤੇਰੀ ਜਵਾਨੀਆਂ ਚ ਦਾੜੀ ਕਿਵੇਂ ਸਫੈਦ ਹੋ ਗਈ। ਸਯਦਾ ਤੇ ਬਾਬਾ ਕਰੀਓ ਸਵਾਲ, ਮੈਂ ਤੁਹਾਡੇ ਤੇ ਕਰਾਂ ਕਰਬਲਾ, ਤੁਹਾਡੀ ਵੀ ਤਾਂ ਦਾੜੀ ਸਫੈਦ ਹੋਈ ਆਈ। ਸਯਦਾ ਤੇ ਸਜਾਦ ਮੇਰੀ ਮਜਬੂਰੀ ਆਈ, ਮੈਂ ਅਕਬਰ ਦੇ ਸੀਨੇ ਚੋਂ ਫਲ ਵਰਛੀ ਦਾ ਕੱਢਿਆਈ। ਸਯਦਾ ਤੇ ਬਾਬਾ ਆਪਣੀ ਸੁਣਾਈ ਆਈ ਤਾਂ ਮੇਰੀ ਵੀ ਸੁਣ ਲੈ, ਰੋਵਣ ਵਾਲਿਓ ਰੋ ਰੋ ਕੇ ਫਰਮੈਂਦੇ ਨੇ, ਬਾਬਾ ਡਿੱਠੀ ਮਾਂ ਟੁਰਦੀ ਬਦਮਾਸ਼ਾ ਵਿੱਚ, ਤੇ ਗਈਆਂ ਅੱਖੀਆਂ ਰੰਗ ਬਦਲਾਏ, ਉਹ ਡਿੱਠੇ ਨੱਚਦੇ ਕਾਤਲਾ, ਹਾਇਓ ਅਲੀ ਅਕਬਰ ਦੇ ਗਏ ਜਿਗਰ ਸਜਾਓ ਤੁਹਾਨੂੰ ਖਾਏ। ਰੋਵਣ ਵਾਲਿਓ, ਜੇ ਪਿਓ ਤੇ ਪੁੱਤਰ ਵੇ ਮਿਲਦੇ ਆ, 4 ਸਾਲਾਂ ਦੀ ਮਸੂਮਾ ਲੱਗੀ ਆਈਏ, ਕੋਲਾ ਗਿਆ ਦੀਏ ਸਜਾਦ ਅੱਲਾ ਦੇ ਨਾਂ ਤੇ ਡੱਸਾ, ਮੇਰੀ ਮੁਲਾਕਾਤ ਕੌਣ ਆਏ। ਸਯਦਾ ਤੇ ਪਹਿਲੇ ਮੇਰੇ ਨਾਲ ਵਾਦਾ ਕਰ, ਤੈਨੂੰ ਜੋ ਮੁਲਾਕਾਤ ਮਿਲਾਵਾ ਤੂੰ ਸਬਰ ਕਰੇ ਸੇ। ਬੀਬੀਆ ਦੀਏ ਵੀਰ ਹੁਣ ਮੈਂ ਸਬਰ ਕਰੇ ਸਾ। ਰੋਵਣ ਵਾਲਿਓ, ਸਯਦਾ ਦੇ ਵੱਤ ਝੋਲੀ ਬਣਾ, ਮੈਂ ਤੈਨੂੰ ਮੁਲਾਕਾਤ ਮਿਲਾਵਾ। ਇਸ ਲਾਗੀ ਵਾਲਿਓ, ਮੇਰੀ ਸੈਣ ਝੋਲੀ ਬਣਾਈਏ, ਮਜ਼ਲੂਮੇ ਕਰਬਲਾ ਦਾ ਸਾਰ ਜਦਨ ਧੀ ਦੀ ਝੋਲੀਏ ਚ ਆਏ, ਹਾਂ ਦੇ ਲਾ ਲਾ ਕੇ ਤੇ ਰੋ ਰੋ ਕੇ ਆਦੀ ਬੈਠੀ ਹੈ, ਧੀ ਰੁੱਲ ਗਈ ਵਿੱਚ ਹਾਇਓ ਸਫਰਾਂ ਦੇ, ਤੇ ਇਸ ਮਤ ਦਾ ਪਾਕ ਲਗੀ ਨਾ ਉਹ ਸਭ ਛੋਟੀ ਕੈਦੜ, ਹਾਇਓ ਆਹਦੇ ਹਿੰਨ ਮੇਰਾ ਭੁੱਲ ਗਈ ਨਾ ਮਸਕੀਨਾ। ਨਾਰਾ ਤਕਬੀਰ।